गुड मॉर्निंग एवरीवन, दिस इज संदीप कौर, योर सोशल साइंस टीचर, एंड टुडे आवर टॉपिक इज डिफरेंसेस, सिमिलैरिटीज, डिविजन्स. सो इन दिस टॉपिक वी विल लर्न अबाउट द डिफरेंसेस ऑन विच बेसिस वी कैन डिफरेंशिएट टू वन पर्सन फ्रॉम अनदर, एंड सेकंड इज द सिमिलैरिटीज, वट काइंड ऑफ सिमिलैरिटीज बिटवीन द ग्रुप्स, बिटवीन द पीपल्स, एंड हाउ वी आर डिवाइडिंग टू द पीपल्स इन टू डिफरेंट ग्रुप्स एंड कैटेगरीज. सो लेट्स स्टार्ट. कहिंदे कि जिहड़े एथलीट सीगे ओह एक सोशल डिवीजन दी एक एग्जाम्पल सीगे, ठीक है, जिहड़ियां सोशल इनइक्वैलिटीज ने, ठीक है. बट की कहिंदे कि इह सिर्फ जिहड़ा है इह रेशियल डिवीजनस ही ने, दुनिया दे विच सिर्फ रेशियल डिवीजनस ही ने. रेशियल डिवीजनस की ने, जिहड़े रेस बेसिस हुंदियां है, ठीक है, जिवें वाइट पीपल, ब्लैक पीपल, नीगरोज वगैरह, ठीक है. ਕਹਿੰਦੇ ਕਿ ਆਪਾਂ ਪਿਛਲੇ ਦੋ ਚੈਪਟਰ ਵਿੱਚ ਲਗਾਤਾਰ ਆਪਾਂ ਇਸ ਬਾਰੇ ਸੋਸ਼ਲ ਡਿਵੀਜ਼ਨਸ ਬਾਰੇ ਸਟੱਡੀ ਕੀਤੀ ਹੈ. ਵਨ ਐਗਜ਼ਾਮਪਲ ਵਾਸ ਫਰੋਮ ਬੈਲਜੀਅਮ ਐਂਡ ਅਨਦਰ ਵਾਸ ਫੋਰ ਸ਼੍ਰੀਲੰਕਾ, ਠੀਕ ਹੈ. ਸੋ ਦੇ ਸ਼ੋ ਬੋਥ ਰੀਜਨਲ ਐਂਡ ਸੋਸ਼ਲ ਡਿਵੀਜ਼ਨਸ, ਠੀਕ ਹੈ. ਹੁਣ ਰੀਜਨਲ ਦੇਖੋ, ਹੁਣ ਬੈਲਜੀਅਮ ਦੀ ਐਗਜ਼ਾਮਪਲ ਅਗਰ ਦੇਖਦੇ ਹਾਂ ਤਾਂ ਬੱਚੇ ਦੇ ਵਿੱਚ ਕੀ ਹੈ, ਡਿਫਰੈਂਟ ਲੈਂਗੁਏਜਸ ਦੇ ਬੇਸਿਸ ਦੇ ਉੱਤੇ ਜਿਹੜਾ ਡਿਵੀਜ਼ਨਸ ਨੇ, ਠੀਕ ਹੈ. ਕੁਛ ਲੋਕ ਜਿਹੜੇ ਉਹ ਫਰੈਂਚ ਬੋਲ ਰਹੇ ਆ, ਕੁਛ ਡੱਚ ਬੋਲ ਰਹੇ ਆ, ਠੀਕ ਹੈ. ਸੋ ਦੇ ਆਰ ਡਿਫਰੈਂਟ ਔਨ ਦਾ ਬੇਸਿਸ ਆਫ languages, ठीक है. एंड इन श्रीलंका देर वर टू डिफरेंसेस, वन वॉज ऑन द बेसिस ऑफ लैंग्वेज एंड सेकेंड वॉज ऑन द बेसिस ऑफ देयर रिलीजन. देर वर टू रिलीजन्स, हिंदूज एंड बुद्धिस्ट, एंड लैंग्वेजेस वर तमिल एंड अनदर वॉज सिन्हाली, ठीक है. सो श्रीलंका में जो डिफरेंसेस ने उन्हों का बेस की है लैंग्वेज एंड रिलीजन. नैक्सट है बच्चे ओरिजन ऑफ सोशल डिफरेंसिस. कहिंदे कि जिहड़ा सोशल डिफरेंसिस ने ओह मोस्टली स्टार्ट किवें हुंदे आ, दैन वन ऑफ द ओरिजन वॉज ऑन द बेसिस ऑफ बर्थ, ठीक है. कहिंदे कि बहुत सारे डिफरेंसिस, सोशल डिफरेंसिस जिहड़े आ ओह कद ते बेस्ड ने, बर्थ ते बेस्ड ने, ठीक है. कहिंदे कि आपां नहीं ये चूज नहीं करदे कहीं किहड़ी वाली कम्यूनिटी दे विच पैदा होना है, किहड़े रिलीजन च पैदा होना है, इह बाय गॉड हुंदा है कि सानूं किहड़ी कम्यूनिटी च बर्थ मिल रहा है, ठीक है. सो जिहड़ी जिथे सानू जन्म मिल जाता है उही साडी कम्यूनिटी बन जाती है, और उस डिवीजन का ही पार्ट जिहड़ा है बन जाने हैं. नैक्सट बच्चे कहिंदे कि अपने आले दुआले जिन्हें भी लोग ने, मेल फीमेल्स ने, ठीक है, कोई लंबा हो सकता है, कोई छोटा हो सकता है, कुछ डिफरेंट कॉम्पलैक्शनस हो सकते, कोई मेल हो सकता है, फीमेल हो सकती है. कॉम्पलैक्शनस मतलब कोई बहुत ज़्यादा गोरा, कोई थोड़ा डार्क कलर का हो सकता है, ठीक है, कोई डिफरेंट कलर्स के हो सकते लोग, एंड डिफरेंट फिजिकल अबिलिटीज या डिसएबिलिटीज हो सकती उन्होंने, बट वो सारे की ने, ये सारे डिफरेंसिस जड़े ने ये बर्थ ते बेस्ड नहीं है, ठीक है. ये सारे डिफरेंसिस की है, सोशल डिफरेंसिस ने विच क्रिएटड आफ्टर द बर्थ, ठीक है. सोसाइटी ने सानू मतलब ये जड़े है डिवीजनस ने, इन्हों फिजिकल डिवीजनस ने, इन्हों के बेसिस उत्ते जोड़ा है वो कैटेगरीज डिवाइड किया जाता है, या मेल है, फीमेल है, गोरा है, काला है, या जिदा भी है, या लंबा है, छोटा है, ठीक है. सो ये फिजिकल डिफरेंसिस के बेसिस से कैटेगरीज ने, ठीक है. सम कहते कुछ होर भी कैटेगरीज होंदिया ने, ठीक है, जिहड़े चॉइसिस के बेसिस से होंगे, जिमें कुछ परसन जोड़े वो की होंगे एथीस्ट होंगे, ठीक है. एथीस्ट मतलब जो लोग रब न नहीं मानते, ठीक है, बट कुछ लोग की होंगे, कुछ लोग एवें देंगे जो एक स्पैसीफिक रिलीजन नू फॉलो करते हैं, ठीक है. सो कुछ परसनस की है बाय चॉइस ही वो की ने एथीएस्ट ने, मतलब वो किसी रिलीजन नू फॉलो नहीं करते, बट देयर आर मैनी अदर पीपल्स हू फॉलो टू अ स्पैसीफिक रिलीजन बाय चॉइस. नैक्सट है कहते कि साढ़े भी जो ज़्यादा लोग जोड़े वो स्टडी करते हैं, ठीक है, अपनी मर्जी का ऑक्यूपेशन जोड़ा कैरी करते हैं, ठीक है, एंड अपनी इच्छा के नाल एग्रीकल्चरल या गेम्स एक्टिविटीज़ में जो पार्टीसपेट करते हैं, ठीक है. ये सारे की है कहते सोशल ग्रुप्स में जोड़ा है वो लीड करते हैं, कोई एथलीट है, कोई कल्चरल एक्टिविटीज़ में ड्रामा कर रहा है, कोई सिंगिंग कर रहा है, ठीक है. सो ये की है डिफरेंट ग्रुप्स बन जाते हैं सोशल ग्रुप्स, ठीक है, ये भी एक बेस है. नैक्सट बच्चे कहें कि जोड़े सोशल डिफरेंसिस ने वो सोशल डिवीजनस लीड नहीं करते, ठीक है, किसी भी तरीके जो सोशल डिफरेंस है और सोशल डिवीजनस जोड़ा है वह लीड नहीं करता, ठीक है. सोशल डिफरेंसिस जोड़े आ डिवाइड सिमिलर पीपल फ्रॉम वन अनदर, एक नालों दूजे परसन जोड़ा है वह वेरी करते हैं, ठीक है, बट जोड़े परसनस ने किसी होर जुड़े हो सकते हैं,
ਠੀਕ ਹੈ ਦੇਖੋ ਜਿਵੇਂ ਸੋਸ਼ਲ ਡਿਫਰੈਂਸਿਸ ਕੀ ਨੇ ਕੋਈ ਇੱਕ ਪਰਸਨ ਸਿੰਗਰ ਹੈ ਇੱਕ ਪਰਸਨ ਜਿਹੜਾ ਕੀ ਹੈ ਆਰਟਿਸਨ ਹੈ ਇੱਕ ਪਰਸਨ ਪੇਂਟਰ ਹੈ ਠੀਕ ਹੈ ਹੁਣ ਸੋਸ਼ਲ ਡਿਫਰੈਂਸਿਸ ਜਿਹੜੇ ਉਹਨਾਂ ਨੇ ਆਪਾਂ ਨੂੰ ਸੋਸ਼ਲੀ ਜਿਹੜਾ ਹੈ ਉਹ ਸੋਸ਼ਲ ਡਿਵੀਜ਼ਨਸ ਨਹੀਂ ਬਣਾਈਆਂ ਠੀਕ ਹੈ ਬਟ ਹੁਣ ਜਿਹੜਾ ਇੱਕ ਪੇਂਟਰ ਹੈ ਹੋ ਸਕਦਾ ਉਹ ਕਿਸੇ ਪੇਂਟਰ ਦੇ ਨਾਲ ਹੀ ਕਾਫੀ ਅੱਛੇ ਤਰੀਕੇ ਨਾਲ ਜੁੜਿਆ ਹੋਏ ਉਹਦੇ ਕਾਫੀ ਅੱਛਾ ਰਿਲੇਸ਼ਨ ਹੋਏ ਠੀਕ ਹੈ ਇੱਕ ਜਿਹੜਾ ਸਿੰਗਰ ਹੈ ਉਹਦਾ ਕਿਸੇ ਸਿੰਗਰ ਦੇ ਨਾਲ ਅੱਛਾ ਰਿਲੇਸ਼ਨ ਹੋਏ ਠੀਕ ਹੈ ਸੋ ਇਸੀ ਮੇਰਾ ਇੱਕ ਪਰਸਨ ਦਾ ਇੱਕ ਗਰੁੱਪ ਨਾਲੋਂ ਦੂਰ ਹੋਣਾ ਦੂਜੇ ਕਿਸੇ ਤਰੀਕੇ ਦੇ ਨਾਲ ਕਿਸੇ ਹੋਰ ਪਰਸਨ ਦੇ ਜਿਹੜਾ ਉਹਦੇ ਨਾਲ ਉਹਨੂੰ ਯੂਨਾਈਟ ਕਰਦਾ ਹੈ ਉਹਦੇ ਨਾਲ ਉਹਨੂੰ ਇਕੱਠਾ ਕਰਦਾ ਹੈ ਠੀਕ ਹੈ ਹਾਂਜੀ ਨੈਕਸਟ ਹੈ ਬੱਚੇ ਕਹਿੰਦੇ ਕਿ ਦੇਖੋ ਇੱਥੇ ਇਹਨਾਂ ਨੇ ਇਗਜ਼ਾਮਪਲ ਦਿੱਤੀ ਹੋਈ ਹੈ ਕਿ ਇੱਕ ਸੋਸ਼ਲ ਗਰੁੱਪਸ ਜਿਹੜੇ ਆ ਉਹਨਾਂ ਵਿੱਚ ਸਿਮਿਲੈਰਿਟੀਜ਼ ਜਾਂ ਡਿਫਰੈਂਸਿਸ ਜਿਹੜੇ ਆ ਉਹ ਹੋ ਸਕਦੇ ਆ ਈਵਨ ਕਿ ਜਿਹੜੀਆਂ ਉਹਨਾਂ ਦੀਆਂ ਬਾਉਂਡਰੀਜ਼ ਨੇ ਗਰੁੱਪਸ ਦੀਆਂ ਉਹਨਾਂ ਦੇ ਵਿੱਚ ਵੀ ਜਿਹੜਾ ਡਿਫਰੈਂਸਿਸ ਅਤੇ ਜਿਹੜੇ ਉਹਨਾਂ ਦੇ ਡਿਫਰੈਂਸਿਸ ਐਂਡ ਸਿਮਿਲੈਰਿਟੀਜ਼ ਜਿਹੜੀਆਂ ਹੋ ਸਕਦੀਆਂ ਵਿਦ ਇਨ ਦਾ ਗਰੁੱਪ ਨੈਕਸਟ ਹੈ ਬੱਚੇ ਕਹਿੰਦੇ ਕਿ ਜਿਵੇਂ ਕਾਰਲੋਸ ਐਂਡ ਸਮਿਥ ਬਾਰੇ ਆਪਾਂ ਹੁਣ ਇਹ ਸਟੱਡੀ ਕੀਤਾ ਹੈ ਕਿ ਉਹਨਾਂ ਦੋਨੋਂ ਅਮੈਰੀਕਨ ਸੀਗੇ ਬਟ ਜਿਹੜਾ ਪੀਟਰ ਸੀਗਾ ਪੀਟਰ ਨੋਰਮਨ ਸੀਗਾ ਉਹ ਕੀ ਹੈਗਾ ਇੱਕ ਆਸਟ੍ਰੇਲੀਅਨ ਸੀਗਾ ਹੁਣ ਉਹਨਾਂ ਵਿੱਚ ਦੇਖੋ ਡਿਫਰੈਂਸ ਕੀ ਹੈ ਕਿ ਉਹ ਦੋਨੋਂ ਜਿਹੜੇ ਬਲੈਕ ਪੀਪਲਸ ਨੇ ਪੀਟਰ ਕੀ ਹੈ ਇੱਕ ਵਾਈਟ ਪਰਸਨ ਹੈ ਉਹ ਦੋਨੋਂ ਕੀ ਨੇ ਅਮੈਰੀਕਨਸ ਨੇ ਉਹ ਕੀ ਹੈ ਇੱਕ ਆਸਟ੍ਰੇਲੀਅਨ ਹੈ ਇਹ ਉਹਨਾਂ ਵਿੱਚ ਡਿਫਰੈਂਸਿਸ ਨੇ ਬਟ ਸਟਿਲ ਦੇਰ ਆਰ ਸਮ ਸਿਮਿਲੈਰਿਟੀਜ਼ ਬਿਟਵੀਨ ਦੈਮ ਠੀਕ ਹੈ ਕੀ ਸਿਮਿਲੈਰਿਟੀਜ਼ ਨੇ ਕਿ ਉਹ ਐਥਲੀਟਸ ਨੇ ਠੀਕ ਹੈ ਸੈਕਿੰਡ ਵਾਲੀ ਸਿਮਿਲੈਰਿਟੀ ਕੀ ਹੈ ਕਿ ਉਹ ਮਿਲ ਕੇ ਰੇਸ਼ੀਅਲ ਡਿਸਕ੍ਰਿਮੀਨੇਸ਼ਨ ਦੇ ਅਗੇਂਸਟ ਬੋਲ ਰਹੇ ਨੇ ਠੀਕ ਹੈ ਸੋ ਇਹ ਕਹਿੰਦੇ ਇੱਕ ਕੋਮਨ ਫੇਅਰਲੀ ਕੋਮਨ ਹੈਗਾ ਹੈ ਪੀਪਲਸ ਦੇ ਲਈ ਕਿ ਉਹ ਕਿਹੜੇ ਰਿਲੀਜ਼ਨ ਨੂੰ ਫੋਲੋ ਕਰ ਰਹੇ ਨੇ ਜਾਂ ਸਪੋਜ਼ ਕਰੋ ਕਿ ਉਹ ਸੇਮ ਕਮਿਊਨਿਟੀ 'ਚ ਆ ਰਹੇ ਆ ਜਾਂ ਨਹੀਂ ਆ ਰਹੇ ਠੀਕ ਹੈ ਜਸਟ ਬਿਕੋਜ਼ ਆਫ ਦੇਅਰ ਕਾਸਟ ਐਂਡ ਸੈਕਟ ਦਾ ਕਰਕੇ ਜਿਹੜਾ ਹੈ ਲੋਕਾਂ ਨੂੰ ਡਿਫਰੈਂਸ਼ੀਏਟ ਕਰ ਪਾਉਣਾ ਜਿਹੜਾ ਉਹ ਕਾਫੀ ਔਖਾ ਹੈ ਠੀਕ ਹੈ ਹੋ ਸਕਦਾ ਹੈ ਕਿ ਇੱਕ ਸਿੱਖ ਰਿਲੀਜ਼ਨ ਨੂੰ ਫੋਲੋ ਕਰਨ ਵਾਲਾ ਜਿਹੜਾ ਪਰਸਨ ਹੈ ਉਹਦੀ ਸਿੱਖ ਰਿਲੀਜ਼ਨ ਵਾਲੇ ਜਿਹੜੇ ਦੂਜੇ ਪਰਸਨਸ ਨੇ ਉਹਨਾਂ ਨਾਲ ਉਨੀ ਨਾ ਬਣਦੀ ਹੋਵੇ ਜਿੰਨੀ ਕਿਸੇ ਹਿੰਦੂ ਰਿਲੀਜ਼ਨ ਵਾਲੇ ਪਰਸਨ ਨਾਲ ਬਣਦੀ ਹੋਵੇ ਠੀਕ ਹੈ ਸੋ ਇਹ ਜ਼ਰੂਰੀ ਨਹੀਂ ਕਿ ਕਿਸੇ ਦਾ ਕੀ ਰਿਲੀਜ਼ਨ ਹੈ ਕੀ ਕਾਸਟ ਹੈ ਉਹ ਦੂਸਰੇ ਲੋਕਾਂ ਦੀ ਦੇ ਨਾਲ ਵੀ ਦੂਸਰੇ ਲੋਕਾਂ ਦੀ ਕੈਟੇਗਰੀ ਜਾਂ ਸੋਸ਼ਲ ਗਰੁੱਪਸ ਦੇ ਵਿੱਚ ਵੀ ਉਹ ਯੂਨਾਈਟ ਜਿਹੜਾ ਹੈ ਉਹ ਹੋ ਸਕਦਾ ਹੈ ਨੈਕਸਟ ਵਿੱਚ ਦੇਖੋ ਕਹਿੰਦੇ ਕਿ ਉਹ ਡਿਫਰੈਂਟ ਰਿਲੀਜ਼ਨਸ ਦੇ ਲੋਕ ਹੈ ਜਾਂ ਸੇਮ ਕਾਸਟਸ ਦੇ ਲੋਕ ਹੈ ਠੀਕ ਹੈ ਉਹ ਕਹਿੰਦੇ ਕਿ ਜ਼ਰੂਰੀ ਨਹੀਂ ਕਿ ਇੱਕ ਦੂਜੇ ਵਰਗੇ ਫੀਲ ਕਰਨ ਅਗਰ ਇੱਕ ਰਿਲੀਜ਼ਨ ਵਾਲਾ ਪਰਸਨ ਜਿਹੜਾ ਉਹ ਦੂਜੇ ਦੇ ਨਾਲ ਉਹਦੀ ਜ਼ਿਆਦਾ ਜਿਹੜਾ ਉਹਦੇ ਨਾਲ ਉਹਦਾ ਮਿਲਾਪ ਹੋ ਸਕਦਾ ਜਾਂ ਉਹਦੇ ਨਾਲ ਉਹਦੀ ਜ਼ਿਆਦਾ ਬਣ ਸਕਦੀ ਹੈ ਇਸੇ ਤਰੀਕੇ ਨਾਲ ਜਿਹੜਾ ਇੱਕ ਪਰਸਨ ਇੱਕ ਸਪੈਸੀਫਿਕ ਕਾਸਟ ਤੋਂ ਹੈ ਉਹਦੀ ਕਿਸੇ ਦੂਸਰੀ ਕਾਸਟ ਵਾਲੇ ਪਰਸਨ ਦੇ ਨਾਲ ਉਹਦਾ ਜਿਹੜਾ ਯੂਨਾਈਟ ਜ਼ਿਆਦਾ ਅੱਛੇ ਤਰੀਕੇ ਨਾਲ ਹੋ ਸਕਦਾ ਹੈ ਠੀਕ ਹੈ ਸੋ ਕਹਿੰਦੇ ਕਿ ਸਾਡੇ ਸਾਰੇ ਜਿੰਨੇ ਵੀ ਅਸੀਂ ਲੋਕ ਹਾਂ ਸਭ ਦੇ ਕੋਲ ਜਿਹੜੀ ਹੈ ਇੱਕ ਆਈਡੈਂਟੀ ਤੋਂ ਜ਼ਿਆਦਾ ਆਈਡੈਂਟੀਜ਼ ਹੁੰਦੀਆਂ ਠੀਕ ਹੈ ਸਾਡੇ ਕੋਲ ਇੱਕ ਤੋਂ ਜ਼ਿਆਦਾ ਸੋਸ਼ਲ ਗਰੁੱਪਸ ਹੁੰਦੇ ਆ ਠੀਕ ਹੈ ਜਿਵੇਂ ਇੱਕ ਤਰੀਕੇ ਨਾਲ ਅਗਰ ਆਪਾਂ ਗੱਲ ਕਰੀਏ ਤਾਂ ਵੀ ਆਰ ਸਿਕਸ ਠੀਕ ਹੈ ਫਿਰ ਇੱਕ ਆਪਣੀ ਇੱਕ ਸਪੈਸੀਫਿਕ ਕਾਸਟ ਹੁੰਦੀ ਹੈ ਠੀਕ ਹੈ ਸਰ ਨੇਮ ਹੁੰਦਾ ਹੈ ਫਿਰ ਵੀ ਆਰ ਸਟੂਡੈਂਟ ਆਫ ਦੈਟ ਪਰਟੀਕੁਲਰ ਕਲਾਸ ਔਰ ਵੀ ਆਰ ਟੀਚਰ ਆਫ ਦੈਟ ਪਰਟੀਕੁਲਰ ਇੰਸਟੀਟਿਊਸ਼ਨ ਠੀਕ ਹੈ ਫਿਰ ਸਾਡਾ ਇੱਕ ਏਜ ਗਰੁੱਪ ਹੁੰਦਾ ਹੈ ਉਹ ਵੀ ਇੱਕ ਤਰੀਕੇ ਦਾ ਸੋਸ਼ਲ ਗਰੁੱਪ ਹੈ ਠੀਕ ਹੈ ਫਿਰ ਸਾਡੇ ਇੰਟਰਸਟ ਹੁੰਦੇ ਆ ਠੀਕ ਹੈ ਕੀ ਅਸੀਂ ਪੜ੍ਹਦੇ ਹਾਂ ਕੀ ਸਬਜੈਕਟਸ ਨੇ ਸਾਡੇ ਸੋ ਡਿਫਰੈਂਟ ਤਰ੍ਹਾਂ ਦੇ ਸੋਸ਼ਲ ਗਰੁੱਪਸ ਜਿਹੜੇ ਨੇ ਉਹਨਾਂ ਦਾ ਪਾਰਟ ਹੁੰਦਾ ਹੈ ਡਿਫਰੈਂਟ ਪੀਪਲਸ ਠੀਕ ਹੈ ਸੋ ਕਹਿੰਦੇ ਕਿ ਸਾਡੇ ਜਿਹੜੇ ਡਿਫਰੈਂਟ ਆਈਡੈਂਟੀਜ਼ ਹੁੰਦੀਆਂ ਨੇ ਇਨ ਦਾ ਡਿਫਰੈਂਟ ਕੰਟੈਕਸਟ ਥੈਂਕ ਯੂ ਐਵਰੀਵਨ